तसली करती धड़का मारती तसली हो जाएगी भाई अल्लाह दी धड़का नहीं मारेगी मालक ने चला मैं कर सकते जाओ भाई को पैसे लगे ठीक हो मैं कहा भाई उन्होंने दस दो 800 रुपया होया था नहीं मैं नहीं आना ਮੈਨੂੰ ਤੇ ਕਵਰ ਮਿਲੇ ਕੇ ਸਾਥ ਨਹੀਂ ਆਉਣਾ ਨਹੀਂ ਮੈਂ ਨਹੀਂ ਆਉਣਾ ਰੁਪਈਆ 2500 ਜਦੋਂ ਤੇਰੇ ਕੋਲ ਫੜਾ ਦਾਂਗਾ ਤੈਨੂੰ ਇੰਜ ਕਰਕੇ ਉਦੋਂ ਤੂੰ ਐ ਨੂੰ ਆ ਜਾਣਾ ਅੱਧੇ ਪੌਣੇ ਘੰਟੇ ਤੱਕ ਅੱਧੇ ਘੰਟੇ ਤੱਕ ਹਾਂ ਠੀਕ ਹੈ ਪੈਸੇ ਫੜ ਲਿਆਣੇ ਓਕੇ ਇਹਨੂੰ ਬਸ ਲਾਉਣਾ ਤਾਂ ਮੁੜ ਕੇ ਤੇਰੇ ਲਾ ਦੇਣਾ ਘੱਟ ਬਣਾਈਆਂ ਹੋਣੀ ਤੁਸੀਂ ਮੂਵੀਆਂ ਦੇ ਨਾਲ ਬਣਾਈ ਨਾ ਹੋਵੇ ਭਾਵੇਂ ਭਰਾਵਾ ਚੰਗੇ ਆ ਉਹ ਮਾਰ ਤਾਂ ਪਈ ਆ ਮੈਂ ਤਾਂ ਖੜਾ ਨਹੀਂ ਜਾਂਦਾ ਕੋਈ ਮੈਂ ਦਮ ਅੱਗੀ ਲੱਗ ਗਿਆ ਪਾਈ ਦੇ ਕੇ ਆਈ ਪਾਈ ਆ ਰਗੜ ਮੈਂ ਇੱਕ ਡੇਢ ਆਇਆ ਕਿ ਮੁੜ ਕੇ ਨਿਕਲ ਗਈ ਨਾ ਹਿੱਲ ਕੇ ਨਹੀਂ ਇਹਦੇ ਉੱਤੇ ਚੜਾਣਾ ਹਾਂ ਜੀ ਫਿਰ ਤਾਂ ਹੀ ਬਣਨਾ ਪਲਟੀ ਆ ਗਿਆ ਨਾ ਮੇਰੀ ਗੰਡ ਮਾਰੀ ਬੰਦੀ ਗਾ ਥੋੜਾ ਕੰਮ ਨਹੀਂ ਜਿੱਤਨੀ ਵਾਲਾ ਜਾਣਾ ਤੁਸੀਂ ਦੱਸਿਆ ਮੈਂ ਫਿਰ ਤੇਰਾ ਬੇਲੀ ਹਾਂ ਵਾਈ ਨਹੀਂ ਪਿਆ ਮੈਂ ਰਿਹਾ ਉਹ ਦੰਦਾਰ ਤੋਂ ਵੇ ਲੀਪ ਕੋਲ ਨੀਵ ਵੀ ਬਹੁਤ ਹੋ ਗਿਆ ਵੇ ਉਹ ਮਿਲ ਗਿਆ ਸੀ ਸਰ ਬਹੁਤ ਹੋ ਗਿਆ ਤੁਸੀਂ ਦੱਸਿਆ ਸੀ ਉਹਨਾਂ ਕੰਮ ਦੱਸਿਆ ਕਿ ਸਾਡਾ ਨਾਮ ਬੜਾ ਇੱਕ ਮਿੰਟ ਲੈ ਦੇ ਲਾਵਾ ਮਾੜਾ ਇੱਕ ਮਿੰਟ ਰੁਕਿਓ
ਹੋ ਗਈ ਮੁਕੰਮਲ।